दोस्तों, लगभग 14 साल पहला 2007 ਦੇ ਵਿੱਚ ਮੈਂ ਕੈਨੇਡਾ ਸਾਂ। 1 ਜੁਲਾਈ ਨੂੰ ਔਰ ਉਸ ਕੈਨੇਡਾ ਦਿਹਾੜੇ ਤੇ ਮੈਂ ਗੀਤ ਲਿਖਿਆ ਸੀ ਜਿਹੜਾ ਤੁਹਾਡੇ ਨਾਲ ਅੱਜ ਸਾਂਝਾ ਕਰ ਰਿਹਾ ਹਾਂ ਪਾਰਦਰਸ਼ੀ ਪੁਸਤਕ ਚੋਂ ਕਿ ਤੇਰੀਆਂ ਖੁਸ਼ੀਆਂ ਵਿੱਚ ਮੈਂ ਸ਼ਾਮਲ ਵਸਦਾ ਰਹੋ ਆਜ਼ਾਦ ਕੈਨੇਡਾ ਵੰਨ ਸੁਵੰਨੇ ਧੀਆਂ ਪੁੱਤਰ ਰੱਖੀ ਸਦਾ ਆਬਾਦ ਕੈਨੇਡਾ ਤੇਰੇ ਮਹਿਫਲ ਹੇਠਾਂ ਬੈਠੇ ਸਾਡੇ ਬੋੜਾਂ ਵਰਗੇ ਬਾਬੇ ਕਹਿੰਦੇ ਕਦੇ ਉਲਾਰ ਨਾ ਹੋਵਣ ਤੇਰੇ ਘਰ ਇਨਸਾਫ ਦੇ ਸ਼ਾਬੇ ਤੇਰੇ ਜਲ ਵਿੱਚ ਸਾਡੀ ਮਿਸ਼ਰੀ ਸ਼ਰਬਤ ਬੜਾ ਸਵਾਦ ਕੈਨੇਡਾ ਤੇਰੀਆਂ ਖੁਸ਼ੀਆਂ ਵਿੱਚ ਮੈਂ ਸ਼ਾਮਲ ਵਸਦਾ ਰਹੋ ਆਜ਼ਾਦ ਕੈਨੇਡਾ ਵੰਨ ਸੁਵੰਨੇ ਧੀਆਂ ਪੁੱਤਰ ਰੱਖੀ ਸਦਾ ਆਬਾਦ ਕੈਨੇਡਾ ਜਿਸ ਧਰਤੀ ਤੇ ਆਦਰ ਹੋਵੇ ਕਦੇ ਬੇਗਾਨਾ ਦੇਸ਼ ਨਹੀਂ ਹੁੰਦਾ ਮਨ ਦਾ ਮੋਰ ਜੇ ਪਹਿਲਾਂ ਪਾਵੇ ਕੋਈ ਵੀ ਥਾਂ ਪ੍ਰਦੇਸ਼ ਨਹੀਂ ਹੁੰਦਾ ਤੇਰੀ ਵੰਨ ਸੁਵੰਨਤਾ ਵਾਲਾ ਗੂੰਜੇ ਅਨਹਦ ਨਾਦ ਕੈਨੇਡਾ ਤੇਰੀਆਂ ਖੁਸ਼ੀਆਂ ਵਿੱਚ ਮੈਂ ਸ਼ਾਮਲ ਵਸਦਾ ਰਹੋ ਆਜ਼ਾਦ ਕੈਨੇਡਾ ਵੰਨ ਸੁਵੰਨੇ ਧੀਆਂ ਪੁੱਤਰ ਰੱਖੀ ਸਦਾ ਆਬਾਦ ਕੈਨੇਡਾ ਤੇਰੇ ਘਰ ਵਿੱਚ ਵੇਖੀ ਕਿਧਰੇ ਲੁੱਟੇ ਨਾ ਕੋਈ ਕਿਰਤ ਕਮਾਈ ਕੰਮੀ ਕਾਰੀ ਰੁੱਝੇ ਗੱਭਰੂ ਮੁਟਿਆਰਾਂ ਤੇ ਮਾਈ ਭਾਈ ਕੁੱਲ ਦੁਨੀਆਂ ਦੇ ਪੁੱਤਰ ਤੇਰੀ ਸ਼ਕਤੀ ਬਣੇ ਫੌਲਾਦ ਕੈਨੇਡਾ ਤੇਰੀਆਂ ਖੁਸ਼ੀਆਂ ਵਿੱਚ ਮੈਂ ਸ਼ਾਮਲ ਵਸਦਾ ਰਹੋ ਆਜ਼ਾਦ ਕੈਨੇਡਾ ਵੰਨ ਸੁਵੰਨੇ ਧੀਆਂ ਪੁੱਤਰ ਰੱਖੀ ਸਦਾ ਆਬਾਦ ਕੈਨੇਡਾ ਰਹਿਣ ਸਲਾਮਤ ਤੇਰੇ ਵਿਹੜੇ ਰਹਿਣ ਸਲਾਮਤ ਤੇਰੇ ਵਿਹੜੇ ਸੂਹੇ ਸੁਪਨੇ ਤੇ ਫੁੱਲ ਪੱਤੀਆਂ ਜੀਵਨ ਜਾਗਣ ਠੰਡੀਆਂ ਛਾਵਾਂ ਵਗਣ ਹਵਾਵਾਂ ਮਹਿਕਾਂ ਮੱਤੀਆਂ ਮਾਂ ਬੋਲੀ ਨੂੰ ਭੁੱਲ ਕੇ ਮਾਪੇ ਗੁਆ ਨਾ ਬਹਿਣ ਔਲਾਦ ਕੈਨੇਡਾ ਤੇਰੀਆਂ ਖੁਸ਼ੀਆਂ ਵਿੱਚ ਮੈਂ ਸ਼ਾਮਲ ਵਸਦਾ ਰਹੋ ਆਜ਼ਾਦ ਕੈਨੇਡਾ ਵੰਨ ਸੁਵੰਨੇ ਧੀਆਂ ਪੁੱਤਰ ਰੱਖੀ ਸਦਾ ਆਬਾਦ ਕੈਨੇਡਾ ਜੇ ਪੁੱਤਰਾਂ ਦਾ ਮੋਹ ਟੁੱਟ ਜਾਵੇ ਉਹ ਧਰਤੀ ਫਿਰ ਮਾਂ ਨਹੀਂ ਰਹਿੰਦੀ ਪੁੱਤਰ ਪੱਤਰ ਜੇ ਝੜ ਜਾਵਣ ਰੁੱਖਾਂ ਪੱਲੇ ਛਾਂ ਨਹੀਂ ਰਹਿੰਦੀ ਜੇ ਪੁੱਤਰਾਂ ਦਾ ਮੋਹ ਟੁੱਟ ਜਾਵੇ ਉਹ ਧਰਤੀ ਫਿਰ ਮਾਂ ਨਹੀਂ ਰਹਿੰਦੀ ਪੁੱਤਰ ਪੱਤਰ ਜੇ ਝੜ ਜਾਵਣ ਰੁੱਖਾਂ ਪੱਲੇ ਛਾਂ ਨਹੀਂ ਰਹਿੰਦੀ ਸਾਡੇ ਵੀਰਾਂ ਨੂੰ ਸਮਝਾਵੀਂ ਫਿਰ ਤੇਰਾ ਧੰਨਵਾਦ ਕੈਨੇਡਾ ਤੇਰੀਆਂ ਖੁਸ਼ੀਆਂ ਵਿੱਚ ਮੈਂ ਸ਼ਾਮਲ ਵਸਦਾ ਰਹੋ ਆਜ਼ਾਦ ਕੈਨੇਡਾ ਵੰਨ ਸੁਵੰਨੇ ਧੀਆਂ ਪੁੱਤਰ ਰੱਖੀ ਸਦਾ ਆਬਾਦ ਕੈਨੇਡਾ ਰੇਸ਼ਮ ਦੇ ਧਾਗੇ ਦੇ ਬਚੜੇ ਸਾਂਝੇ ਸੁਪਨਿਆਂ ਦੀ ਫੁਲਕਾਰੀ ਰੇਸ਼ਮ ਦੇ ਧਾਗੇ ਦੇ ਬਚੜੇ ਸਾਂਝੇ ਸੁਪਨਿਆਂ ਦੀ ਫੁਲਕਾਰੀ ਮੇਰੇ ਪਿੰਡ ਦੇ ਧੀਆਂ ਪੁੱਤਰਾਂ ਤੇਰੀ ਸੋਹਣੀ ਧਰਤ ਸ਼ਿੰਗਾਰੀ ਬਿਰਧ ਸਰੀਰਾਂ ਦਾ ਹੱਥ ਸਿਰ ਤੇ ਰੱਖੀ ਦਿਲ ਵਿੱਚ ਯਾਦ ਕੈਨੇਡਾ ਤੇਰੀਆਂ ਖੁਸ਼ੀਆਂ ਵਿੱਚ ਮੈਂ ਸ਼ਾਮਲ ਵਸਦਾ ਰਹੋ ਆਜ਼ਾਦ ਕੈਨੇਡਾ ਵੰਨ ਸੁਵੰਨੇ ਧੀਆਂ ਪੁੱਤਰ ਰੱਖੀ ਸਦਾ ਆਬਾਦ ਕੈਨੇਡਾ ਸਾਂਝੀ ਰੱਤ ਦੇ ਕਾਰਨ ਦਮਕੇ ਤੇਰੇ ਝੰਡੇ ਵਿੱਚ ਜੋ ਲਾਲੀ ਸਾਂਝੀ ਰੱਤ ਦੇ ਕਾਰਨ ਦਮਕੇ ਤੇਰੇ ਝੰਡੇ ਵਿੱਚ ਜੋ ਲਾਲੀ ਵਿਸ਼ਵ ਅਮਨ ਦੇ ਚਿੱਟੇ ਰੰਗ ਨੇ ਤੇਰੀ ਅਜ਼ਮਤ ਸਦਾ ਸੰਭਾਲੀ ਬੁਰਿਆਂ ਨਾਲ ਯਰਾਨੇ ਪਾ ਕੇ ਹੋ ਨਾ ਜਾਈ ਬਰਬਾਦ ਕੈਨੇਡਾ ਤੇਰੀਆਂ ਖੁਸ਼ੀਆਂ ਵਿੱਚ ਮੈਂ ਸ਼ਾਮਲ ਵਸਦਾ ਰਹੋ ਆਜ਼ਾਦ ਕੈਨੇਡਾ ਵੰਨ ਸੁਵੰਨੇ ਧੀਆਂ ਪੁੱਤਰ ਰੱਖੀ ਸਦਾ ਆਬਾਦ ਕੈਨੇਡਾ ਤੇਰੀਆਂ ਖੁਸ਼ੀਆਂ ਵਿੱਚ ਮੈਂ ਸ਼ਾਮਲ ਵਸਦਾ ਰਹੋ ਆਜ਼ਾਦ ਕੈਨੇਡਾ ਤੁਹਾਡਾ ਆਪਣਾ ਵੀਰ ਗੁਰਭਜਨ ਗਿੱਲ ਧੰਨਵਾਦ